बिस्मिल्लाहिर्रहमानिर्रहीम तमाम देखन और सुनने वालों अस्सलामु अलैकुम। तुसी देख रहे हो साडा यूट्यूब चैनल जट जिमीदार विलॉग्स ना, तो इनू सबसक्राइब भी करना, लाइक शेयर ते कमेंट भी करते रहना और साडी कमी बेश भी सानू दस दे रहना, गाइड करते रहना। तो जिस तरह तुसी देख रहे हो कि मैं इस टाइम एक प्याज की फसल च खड़ा वा और प्याज भी तुहानू मैं चैक करवा दिना और ये प्याज जिहड़ा वा ये कल्ला काश्त नहीं किया गया, इहदे विच होर भी फसल काश्त की गई है। बाकी फसल जिहड़ी भी काश्त की गई है और जिस तरह भी की गई है और जिहड़ी तुसीं इस टाइम प्याज की कंडीशन देख लेंदे हो, क्योंकि कुछ जिमीदार भाई जिहड़े ने फसल बीज तो लेंदे ने लेकिन उसका जिहड़ा ख्याल है वह बिल्कुल नहीं करते और फायदे की बजाय जिहड़ा वा वह नुकसान कर बैंदे ने। हालांकि प्याज जिहड़ा माशाल्लाह मैं चैक किया वा टोटल जिहड़ा वा प्याज तकरीबन 4 से 5 एकड़ जिहड़ा वा प्याज है और ये मटरां दे विच काश्त किया गया सी और इस तो पहले इस दे विच मटर काश्त किए गए सी और मटरां वाली जगह ते जिहड़ा वा मटरां वाली जगह नहीं मटरां दे विच ही काश्त किया गया सी और मैं तुहानू दिखा दिंदा वा ए सामने ए प्लेटां दे थले जिहड़ी तूड़ी पई आ ये मटरां वाली तूड़ी पई आ, मटर जिहड़े ने कढ लए सी भाई उन्होंने और ए जिहड़ा प्याज है इहदी पोजीशन तुसीं देख रहे हो कि माशाल्लाह ठीक खड़ा, माड़ा नहीं हैगा और मैं तुहानू दसांगा भी कि इन्होंने मटर कदों काश्त किए सी और उस तो बाद इस दे विच प्याज कदों काश्त किया वा। बाकी एक गोडी वाला तो कोई नाम निशान भी नहीं है, यह सिर्फ हुण उन्होंने एक स्प्रे मारी है जिंदे नाल थोड़ा जिहा ना विच घा जिहा है सी, वह थोड़ा जिहा उन्हें रंग चेंज किया, वह भी नहीं सड़िया। बाकी प्याज की फसल जी माशाल्लाह ठीक सी, अगर इन तो थोड़ा जहा इन्हें कोशिश भी की, इन्हें लाया भी, मेहनत भी की है लेकिन जरा गोडी जी है वह नहीं की। अगर बंदा खुद नहीं कर सकता तो कोई मजदूर रख के बंदा कर लेंदा वा गोडी और इन्ना बंदा खर्चा जू करता है तो उनका अगर बंदे दे पल्ले कुछ है ना पवे तो फिर रिस्क लैण का फायदा भी नहीं हुंदा। हुण इन्होंने ये 12वें महीने दे विच दसंबर दे विच इन्हां च मटर काश्त किए सी और मटर जिहड़े ने वह भी माशाल्लाह इन्हां दे ठीक सी, माड़े नहीं रहे मटर ठीक है और उस तो बाद इन्होंने फरवरी दे विच इहदे विच गंढे ला दित्ते सी और गंढे भी जिस कंडीशन च खलोते ने फिर भी मैं कहना बेहतर खड़े ने, क्योंकि इन्होंने तो बिल्कुल कोशिश नहीं की, जहमत नहीं की कि इन्हें तो असी कोई गोडी शोडी कर दीए, कोई इनू खाद पा दीए, कोई पानी शानी ला दीए। हालांकि यह देख लो सामने नाल सोलर से उन्होंने जरा वा वो सिस्टम लाया हुआ वा, ट्यूबवैल लाया वा तो पानी जोड़ा वा वो फिलहाल इनू कोई नहीं लगा, मेरे लगा मोटर भी उपर नहीं हैगी, शायद कुछ सड़ सुड़ गई है कि सीन है चैक करो ठीक है। बाकी यह सारा जोड़ा वा इन्होंने प्याज काश्त किया वा, मटर जोड़ा वा पहले तो उन्होंने कच्ची फली जी चुगली, बाकी जोड़े बजे वो फिर उन्होंने कट लेने और वह भी माशाल्लाह अच्छे हो गए ने, माड़े नहीं रहे। बाकी हुण फसल जिहड़े बंदा बीजदा फिर उन्हें चाहिए वा उसकी केयर करनी चाहिए, उन्होंने खाद स्प्रे पैंदा। एक गंढे जिहड़ा रेट है माशाल्लाह एक काफ़ी पैसे जिहड़े दे जाण, हाली तक भी दे जाण कि हुण भी गोडी छोटी हो जाए और यह तुसीं देख रहे जे यह भी ये प्याज ही काश्त होए ने, मटरां दे विच काश्त कीते गए ने ठीक है।
ਔਰ ਮਟਰ ਭਾਜੀ ਉਹਨਾਂ ਪਹਿਲਾਂ ਕੱਚੀ ਫਲੀ ਜਿਹੜੀ ਉਹ ਵੇਚੀ ਹੈ। ਠੀਕ ਹੈ, ਇੱਕ ਮੰਨ ਲਿਆ ਇੱਕ ਚੀਜ਼ ਦੇ ਇੱਕ ਜਿਹੜੀ ਫਸਲ ਹੈ ਉਹਨੇ ਰੇਟ ਨਹੀਂ ਠੀਕ ਸੀ ਔਰ ਉਹ ਠੀਕ ਹੈ ਉਹ ਮੁਨਾਫਾ ਨਾ ਦੇ ਸਕ ਉਹਦੇ 'ਚੋਂ ਆਇਆ ਹੋਏਗਾ, ਲੇਕਿਨ ਉਹ ਪੈਸੇ ਪੂਰੇ ਤਾਂ ਕਰ ਗਏ, ਲੇਕਿਨ ਜਿਹੜਾ ਇਹ ਵਿੱਚ ਪਿਆਜ਼ ਲੱਗਿਆ ਬਿਲਕੁਲ ਹੀ ਮੁਨਾਫਾ ਸੀ ਔਰ ਮੁਨਾਫਾ ਹੈ ਅਗਰ ਇਹਨੂੰ ਅਸੀਂ ਅੱਛੇ ਤਰੀਕੇ ਨਾਲ ਇਹਦੀ ਕੇਅਰ ਫਿਲਹਾਲ ਵੀ ਇਹਨੂੰ ਗੋਡੀ ਛੋਡੀ ਹੋ ਜਾਵੇ, ਖਾਦ ਸ਼ਾਦ ਪੈ ਜਾਵੇ ਔਰ ਪਾਣੀ ਸ਼ਾਣੀ ਲੱਗ ਜਾਵੇ ਇਹਨੂੰ ਔਰ ਇਹ ਜਿਹੜਾ ਵਾ ਮਾਸ਼ਾਅੱਲਾ ਅੱਛੇ ਪੈਸੇ ਦੇ ਸਕਦਾ। ਫਿਲਹਾਲ ਪਿਆਜ਼ ਹਾਲੇ ਵੀ 150 ਤੋਂ 200 ਰੁਪਏ ਕਿਲੋ ਜਿਹੜਾ ਵਾ ਉਹ ਮਾਰਕੀਟ 'ਚ ਸੇਲ ਹੋ ਰਿਹਾ ਵਾ ਔਰ ਜਦੋਂ ਤਾਂ ਇਹਨਾਂ ਨੇ ਫਰਵਰੀ ਦਾ ਪਿਆਜ਼ ਲਾਇਆ ਹੋਇਆ ਵਾ, ਇਹ ਪਿਆਜ਼ ਨੂੰ ਅਗਰ ਇਹ ਖੁਰਾਕ ਵਗੈਰਾ ਪਾਉਂਦੇ ਤਾਂ ਇਹ ਮਾਸ਼ਾਅੱਲਾ ਕਾਫੀ ਜਿਹੜਾ ਮੋਟਾ ਹੋਣਾ ਸੀ ਇਸ ਟਾਈਮ ਔਰ ਤੁਸੀਂ ਇਹਦੇ 'ਚੋਂ ਕਹਿ ਸਕਦੇ ਜੀ ਕਿ ਅੱਛਾ ਜਿਹੜਾ ਵਾ ਉਹ ਮੁਨਾਫਾ ਬੰਦਾ ਕਮਾ ਸਕਦਾ ਸੀ। ਲੇਕਿਨ ਇਹ ਭਾਈ ਉਹਨੇ ਜ਼ਮੀਨ ਇਹ ਘਰ ਦੀ ਅਗਰ ਠੇਕੇ 'ਤੇ ਲਈ ਹੁੰਦੀ ਤਾਂ ਫਿਰ ਇਹ ਇੰਨੀ ਮੇਰੇ ਹਿਸਾਬ ਨਾਲ ਜਿਹੜਾ ਵਾ ਇਹ ਕੁਤਾਹੀ ਨਹੀਂ ਕਰਦਾ ਸੀ, ਕਿਉਂਕਿ ਪਤਾ ਸੀ ਵੀ 3 ਲੱਖ ਠੇਕਾ ਵੀ ਭਰਨਾ ਵਾ, ਹੁਣ ਪਤਾ ਵੀ ਚਲੋ ਠੇਕਾ ਤਾਂ ਨਹੀਂ ਦੇਣਾ ਆਪਦੀ ਏ, ਲੇਕਿਨ ਇੰਨਾ ਇਸ ਫਸਲ 'ਤੇ ਅਰੂਜ ਹੋਣ ਦੇ ਬਾਵਜੂਦ ਵੀ ਜਿਹੜਾ ਨਾ ਉਹ ਇਹ ਬੰਦਾ ਮੁਨਾਫਾ ਨਹੀਂ ਲੈ ਸਕਿਆ। ਇਹ ਵੀ ਮੈਂ ਕਹਿੰਦਾ ਇੱਕ ਬਦਕਿਸਮਤੀ ਵਾਲੀ ਗੱਲ ਏ ਕਿ ਸਿਰਫ ਜਿਹੜਾ ਵਾ ਛੋਟੀ ਜਿਹੀ ਅਮਾਊਂਟ ਹੈਗੀ ਇਹਨੂੰ ਬੀਜਿਆ ਵਾ, ਇਹਨੂੰ ਕੇਅਰ ਕੀਤੀ ਔਰ ਇਸ ਮੁਕਾਮ 'ਤੇ ਇਹਨੂੰ ਪਹੁੰਚਾਇਆ ਵਾ ਔਰ ਸਿਰਫ ਜਿਹੜਾ ਵਾ ਇੱਕ ਗੋਡੀ ਉਹ ਵੱਧ ਤੋਂ ਵੱਧ ਕਿੰਨਾ 5000 ਕਿੱਲੇ ਦਾ ਲੇਬਰ ਲੈ ਲੈਣੀ ਸੀ ਔਰ 5 ਕਿੱਲੇ ਨੇ 25,000 ਰੁਪਇਆ ਬਣਨਾ ਸੀ ਔਰ ਉਹਦਾ ਫਾਇਦਾ ਕਿੰਨਾ ਆਉਣਾ ਸੀ। ਅਤੇ ਇਹ ਵੇਖ ਲਓ ਹੁਣ ਵਿੱਚ ਬਿਲਕੁਲ ਹੀ ਗੰਦ ਏ ਔਰ ਉਸ ਦੇ ਬਾਵਜੂਦ ਇਹ ਦੇਖ ਲਓ ਜਿਹੜਾ ਵਾ ਗੰਢੇ ਠੀਕ ਬਣੇ ਹੋਏ ਮਾੜੇ ਨਹੀਂ ਹੈਗੇ ਔਰ ਤੁਸੀਂ ਕਹੋਗੇ ਨਾ ਕੋਈ ਨਾਗਾ ਨੂਗਾ ਉਹ ਵੀ ਨਹੀਂ ਹੈ, ਬਿਹਤਰੀਨ ਠੀਕ ਹੈ, ਬੜੇ ਅੱਛੇ ਜਿਹੜੇ ਨੇ ਉਹ ਤੁਸੀਂ ਕਹਿ ਸਕਦੇ ਜੇ ਕਿ ਦੇਖ ਲਓ ਸਹੀ ਕਣ ਛਣ ਜਿਹੜਾ ਮਿਲਿਆ, ਕੰਨ ਵੀ ਠੀਕ ਹੈ, ਗੰਢਾ ਵੀ ਸਹੀ ਮੋਟਾ ਹੈ, ਲੇਕਿਨ ਉਹਨੇ ਤਾਂ ਮਿਹਨਤ ਹੀ ਨਹੀਂ ਕੀਤੀ ਕਿ ਬਿਲਕੁਲ ਨਾ ਪਾਣੀ ਲਾਇਆ ਨਾ ਖਾਦ ਪਾਈ ਹੈਗੀ। ਔਰ ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਤੁਸੀਂ ਅਗਰ ਮਟਰ ਨੇ ਮਟਰਾਂ ਦੇ ਵਿੱਚ ਪਿਆਜ਼ ਵੀ ਕਾਸ਼ਤ ਕਰ ਸਕਦੇ ਜੇ ਠੀਕ ਹੈ ਔਰ ਪਿਆਜ਼ ਕਾਸ਼ਤ ਕਰਨ ਤੋਂ ਬਾਅਦ ਉਹਨਾਂ ਦਾ ਹਾਲ ਜਿਹੜਾ ਇਸ ਪਿਆਜ਼ ਦਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਉਹਦੇ 'ਤੇ ਥੋੜ੍ਹੀ ਤੁਸੀਂ ਕੇਅਰ ਕਰੋ, ਉਸ 'ਤੇ ਥੋੜ੍ਹੀ ਹਿਫਾਜ਼ਤ ਕਰੋ, ਉਹਦੇ ਥੋੜ੍ਹੇ ਟਾਈਮ ਦਿਓ ਔਰ ਉਸਨੂੰ ਤੁਸੀਂ ਖੁਰਾਕ ਪਾਓ, ਅਲਹਮਦੁਲਿਲਾ ਜਿਹੜਾ ਅੱਛਾ ਮੁਨਾਫਾ ਵਾ ਹੁਣ ਇਸ ਟਾਈਮ ਜਿਹੜਾ ਵਾ 150-200 ਰੁਪਏ ਕਿਲੋ ਜਾ ਰਿਹਾ ਵਾ ਔਰ ਮਾਸ਼ਾਅੱਲਾ ਅੱਛਾ ਜਿਹੜਾ ਵਾ ਇਹ ਖੜੋਤਾ ਵਾ, ਅਗਰ ਇਹਦੀ ਕੇਅਰ ਹੋ ਜਾਂਦੀ ਔਰ ਇਸ ਟਾਈਮ ਤੱਕ ਮਾਸ਼ਾਅੱਲਾ ਇਹ ਅੱਛਾ ਜਿਹੜਾ ਮੁਨਾਫਾ ਦੇ ਜਾਣਾ ਸੀ ਔਰ ਇਹ ਅਗਰ ਮਟਰਾਂ 'ਚ ਕੋਈ ਵਾਧਾ ਘਾਟਾ ਹੋਇਆ ਸੀ ਔਰ ਇਹ ਦੂਸਰੀ ਫਸਲ ਨੇ ਪੂਰਾ ਕਰ ਜਾਣਾ ਸੀ ਔਰ ਇਹ ਮਟਰਾਂ ਦੇ ਵਿੱਚ ਹੀ ਕਾਸ਼ਤ ਕੀਤਾ ਗਿਆ ਵਾ 12ਵੇਂ ਮਹੀਨੇ ਜਿਹੜਾ ਨਾ ਦਸੰਬਰ ਦੇ ਵਿੱਚ ਮਸਲ ਇਹਦੇ 'ਚ ਮਟਰ ਕਾਸ਼ਤ ਕੀਤੇ ਸੀ ਔਰ ਲੇਟ ਜਿਹਾ ਹੀ ਮਟਰ ਸੀ ਕਿਉਂਕਿ ਮਟਰ ਜਿਹੜੇ ਅਕਤੂਬਰ 'ਚ ਕਾਸ਼ਤ ਹੁੰਦੇ ਸ਼ੁਰੂ ਹੋ ਜਾਂਦੀ ਹੈ ਔਰ ਫਰਵਰੀ ਦੇ ਵਿੱਚ ਇਹਨਾਂ ਨੇ ਵਿੱਚ ਪਿਆਜ਼ ਲਾ ਦਿੱਤੇ ਸੀ ਠੀਕ ਹੈ ਔਰ ਪਿਆਜ਼ਾਂ ਦੀ ਕੇਅਰ ਕੋਈ ਨਹੀਂ ਕੀਤੀ ਬਿਲਕੁਲ ਹੀ ਔਰ ਹੁਣ ਵੀ ਇਹਨੂੰ ਅਗਰ ਗੋਡੀ ਹੋ ਜਾਵੇ ਸਪਰੇਅ ਮਾਰੀ ਲੇਕਿਨ ਸਪਰੇਵਾਂ ਨਾਲ ਇਹ ਫਸਲਾਂ ਨਹੀਂ ਹੁੰਦੀਆਂ, ਗੋਡੀ ਨਾਲ ਇਹ ਮਿਰਚਾਂ ਹੋ ਗਈ ਕੋਈ ਵੀ ਸਬਜ਼ੀ, ਜ਼ਿਆਦਾਤਰ ਜਿਹੜਾ ਗੰਢਾ ਜਾਂ ਪਿਆਜ਼ ਜਿਹਨੂੰ ਆਪਾਂ ਕਹਿੰਦੇ ਇਹ ਗੋਡੀ ਤੋਂ ਬਗੈਰ ਨਹੀਂ ਹੁੰਦਾ, ਜਿੰਨੀ ਇਹਨੂੰ ਜ਼ਿਆਦਾ ਗੋਡੀ ਹੋਏਗੀ ਉਹਨਾਂ ਜ਼ਿਆਦਾ ਮੋਟਾ ਹੋਏਗਾ ਔਰ ਜਲਦ ਇਹ ਫਸਲ ਤਿਆਰ ਹੋਏਗੀ ਠੀਕ ਹੈ। ਇਹ ਵੇਖ ਲਓ ਹੁਣ ਕੀ ਕੰਡੀਸ਼ਨ ਬਣੀ ਵੀ ਇਸ ਦੇ ਵਿੱਚ ਕੀ ਪਿਆਜ਼ ਹੁਣ ਮੋਟਾ ਹੋਏਗਾ, ਬਾਕੀ ਇਹ ਵੀ ਜਿਹੜਾ ਵਾ ਸਾਡੇ ਭਾਈ ਨੇ ਇੱਕ ਬੜਾ ਅੱਛਾ ਐਕਸਪੀਰੀਅੰਸ ਜਾਂ ਤਜਰਬਾ ਕਹਿ ਲਓ ਕੀਤਾ ਕਿ ਮਟਰਾਂ ਦੇ ਵਿੱਚ ਜਿਹੜਾ ਵਾ ਉਹਨੇ ਇਹ ਪਿਆਜ਼ ਕਾਸ਼ਤ ਕੀਤੇ ਹੋਏ ਸੀ, ਬਾਕੀ ਮਿਹਨਤ ਉਹਨੇ ਜਿੰਨੀ ਕੀਤੀ ਫਿਰ ਉਹਨਾਂ ਕੀ ਬੰਦੇ ਨੇ ਫਲ ਲੈਣਾ ਹੁੰਦਾ ਵਾ, ਉਹਨੇ ਮਿਹਨਤ ਨਹੀਂ ਇਹਦੇ 'ਤੇ ਕੀਤੀ ਅਤੇ ਬਾਕੀ ਫਸਲ ਵੀ ਉਸ ਤਰ੍ਹਾਂ ਦੀ ਖੜੀ, ਅਗਰ ਕੋਈ ਇਸ ਜਗ੍ਹਾ 'ਤੇ ਕੋਈ ਹੋਰ ਬੰਦਾ ਹੁੰਦਾ ਇਹਦੀ ਮਿਹਨਤ ਕਰਦਾ ਔਰ ਇਹ ਮਾਸ਼ਾਅੱਲਾ ਬੜਾ ਅੱਛਾ ਇਸ ਟਾਈਮ ਇਹਦਾ ਬਜਟ ਔਰ ਬੜਾ ਅੱਛੇ ਜਿਹੜੇ ਇਹਦੇ ਪੈਸੇ ਇਸ ਟਾਈਮ ਮੁਨਾਫਾ ਜਿਹੜਾ ਸੀ ਉਹ ਕਮਾ ਸਕਦਾ ਸੀ ਜਿਸ ਤਰ੍ਹਾਂ ਰੇਟ, ਲੇਕਿਨ ਉਹ ਇਹਦੀ ਕੇਅਰ ਜਾਂ ਫਾਜ਼ ਨਹੀਂ ਕਰ ਸਕਿਆ। ਫਿਲਹਾਲ ਹੁਣ ਵੀ ਕਰ ਦੇਵੇ ਗੋਡੀ ਛੋਡੀ ਕਰ ਦੇਵੇ ਤਾਂ ਫਿਰ ਵੀ ਮਾਸ਼ਾਅੱਲਾ ਚੰਗਾ ਰਹਿ ਜਾਏਗਾ, ਮਾੜਾ ਨਹੀਂ ਰਹਿੰਦਾ। ਬਾਕੀ
ਇਹ ਮਟਰਾਂ ਦੇ ਵਿੱਚ ਪਿਆਜ਼ ਜਿਹੜਾ ਕਾਸ਼ਤ ਹੋਇਆ ਵਾ ਇਹ ਵੀ ਪਹਿਲਾ ਐਕਸਪੀਰੀਅੰਸ ਹੈਗਾ। ਬਾਕੀ ਦੁਆਓਂ ਮੇਂ ਯਾਦ ਰੱਖੀਏਗਾ, ਆਪਣਾ ਖਿਆਲ ਰੱਖੀਏਗਾ। ਵਸਲਾਮ।